बिस्मिल्लाहिर्रहमानिर्रहीम अस्सलाम वालेकुम सारिया माड़िया भैणा भरावां गी बहुत बहुत अस्सलाम वालेकुम उम्मीद करनी आ तुसा खैर खरीयत से उस अल्लाह तुसा गे अगू खैर खरीयत नाल ही रखे तो तुसा ने तो खैर अल्लाह साढ़े पर मेहरबानी करै तो खैर खरीयत नाल ही आवां भाई। तो हुण मैं तुसें लगी हां दसन चिकन तो आलू छोरा बनाना भाई। अज भाई ये रेसिपी लगी हां दसन तुसें तो अच्छो मैं तुसें दसनी आं भी केड़ी केड़ी चीज़ विच पैसी। दो बेबी चिकन, त्रै मीडियम निक्के निक्के इतने इतने निक्के त्रै मीडियम प्याज न, दो आलू न मीडियम साइज ने, डेढ़ चमक चम्मच नमक है, दो चमचा बसार न, एक चम्मच गरम मसाला, एक चम्मच मेथी है, एक चम्मच थूम तो अदरक ना पेस्ट है, तो दो मीडियम साइज ने टमाटर न, थोड़ा जहा धनिया है तो दो दो ग्रीन मिर्चा तो अपने टेस्ट मुताबिक तेल जितना तुसा यूज घ्यो यूज करते हो तो या तेल जी चीज़ यूज करते हो अपने टेस्ट के मुताबिक है। एक कप एक मैं तेल पाया तुसा जरा पसंद करते हो तेल या घ्यो जरा लाइक करते हो वह पाओ। इस नाल ही मैं प्याज पा छोड़ना। बिस्मिल्लाहिर्रहमानिर्रहीम थोड़ा जहा प्याज लाइट ब्राउन जहा होया मैं दसनी हाँ तुसा गी नाल नाल दसनी जा सा फिर मैं दूसरी चीज़ा जिसल ऐड कर सा वह फिर मैं तुसा गी दसनी हाँ। इस नाल ही ए मैं नमक ना प्याज के नाल ही नमक पा लगी हाँ जे नमक गल जासी वे प्याज हाँ जी मैं थाली चाहिए थकन लगी हूँ भाई प्याज जी सेक लगा यानी। बिस्मिल्लाहिर्रहमानिर्रहीम माशाल्लाह ऐ तको जी इस बिच मैं थोड़ा जहा लगी हूँ पानी पान लगी हूँ जो थोड़ा जहा प्याज गैस आसा कर छोड़ सा प्याज गल जा सी दो मिनटा वास्तव मैं फिर उपर इस थाली देन लगी हाँ जी मैं हूँ फिर तक लगी अला प्याज गलिया या नहीं हुई। बिस्मिल्लाह माशाल्लाह बहुत प्यारा प्याज गलिया है तको जी। इस नाल ही लगे पान ये जरा थूम तो अदरक का पेस्ट ही वह पा लगे थूम तो अदरक का पेस्ट पाया ये एक मिनट एक भुनसा इसकी छान खत्म हो जाए फिर इस टमाटर ऐड कर सा जितना तुसा हल्की आंच पर बनासो आस्ता गैसा पर है जी इतना तुसा ना चूजा बहुत मजे का बन रहा दरा बिच छान नहीं रही सही भोजन का जो तेज गैस पर बालो तो फिर छान बिच रही है चूजे की तेज फटाफट भोजन है हूँ। मैं टमाटर लगी हूँ पान ऐ प्याज हो गया बिस्मिल्लाह टमाटर पाए इन्हें मैं दो एक मिनट ना उपरों बंद कर छोड़ सा जे सही जहा प्या टमाटर गल जा भाई जी मैं हूँ तकन लगी हाँ टमाटर जो मैं पाए सन वो गले नहीं जाने माशाल्लाह बिस्मिल्लाह टमाटर ही बहुत सोहने गल गए हर शह गल गई है। हूँ मैं इस लगी हाँ पान मर्चा जड़िया बसार मैं रखिया स ना वो दो चमचा ये पान लगी हाँ नाल ही लगियां
ਇਹ ਗ੍ਰੀਨ ਮਿਰਚਾਂ ਜਿਹੜੀਆਂ ਤੁਸਾਂ ਕੀ ਦੱਸੀਆਂ ਸਨ ਉਹ ਕੱਟ ਕੇ ਰੱਖੀਆਂ, ਨਾਲ ਹੀ ਇਹ ਪਾਉਂਗੇ। ਮਸਾਲਾ ਹੁਣ ਚੰਗਾ ਭੁੰਨ ਕੇ ਫਿਰ ਇਨਸ਼ਾਅੱਲਾ ਮੈਂ ਇਸ ਦੇ ਵਿੱਚ ਚੂਜ਼ਾ ਪਾਉਣਾ। ਮੈਂ ਨਾਲ ਨਾਲ ਮਸਾਲਾ ਭੁੰਨੀ ਆ ਨਾ ਪੇਜ, ਜਿਸ ਵੇਲੇ ਮਸਾਲੇ ਨੇ ਤੇਲ ਸੈਪਰੇਟ ਹੋ ਜਾ ਸੀ ਮਿਰਚਾਂ ਨਾਲੋਂ ਮਸਾਲੇ ਨਾਲੋਂ, ਤਾਂ ਫਿਰ ਉਸ ਵੇਲੇ ਮਸਾਲਾ ਭੁੱਜ ਜਾ ਸੀ, ਫਿਰ ਮੈਂ ਉਸ ਵੇਲੇ ਬੇਬੀ ਚਿਕਨ ਇਸ ਦੇ 'ਚ ਐਡ ਕਰਨੇ ਨੂੰ ਇਹ। ਫਿਰ ਉਸ ਕੀ ਚੰਗੀ ਤਰ੍ਹਾਂ 5-1 ਮਿੰਟ ਨਾ ਚਿਕਨ ਕੀ ਭੁੰਨਾਂਗੇ, ਫਿਰ ਆਲੂ ਪਾਉਂਗੇ। ਨਾਲ ਨਾਲ ਮੈਂ ਤੁਸਾਂ ਕੀ ਦੱਸਦੀ ਐਸਾ ਵੀ ਕਿਸ ਤਰ੍ਹਾਂ ਬਹੁਤ ਮਜ਼ੇ ਬਣਦਾ ਆ। ਕਲਰ ਤੱਕੋ ਜੀ ਬੜਾ ਪਿਆਰਾ ਕਲਰ ਹੈ, ਖੁਸ਼ਬੂ ਬਹੁਤ ਨਾਈਸ ਹੈ। ਜੀ ਖੜੇ ਮਸਾਲੇ ਇਸ ਵਾਸਤੇ ਨਹੀਂ ਮੈਂ ਪਾਏ ਵਿੱਚ ਕਿਉਂਕਿ ਅੱਜ ਕੱਲ੍ਹ ਜ਼ਿਆਦਾ ਹਰ ਬੰਦੇ ਕਿ ਮੈਦੇ ਦੀ ਤਕਲੀਫ ਹੈ, ਤਾਂ ਉਹ ਜ਼ਿਆਦਾ ਖੜੇ ਮਸਾਲੇ ਪਾਓ ਹਰ ਰਾਂਡੀ 'ਚ, ਤਾਂ ਬਈ ਉਹ ਮੈਦੇ 'ਚ ਬਹੁਤ ਜਲਨ ਹੁੰਦੀ ਹੈ ਬਈ, ਤਾਂ ਨਹੀਂ ਫਿਰ ਕਿਸੇ ਕੀ ਪਸੰਦ ਹੁੰਦੇ ਉਹ ਜਲਣ ਦੀ ਵਜ੍ਹਾ, ਤੋਂ ਫਿਰ ਆਖਦੇ ਨਹੀਂ ਬਈ ਇਸ ਤਰ੍ਹਾਂ ਨਹੀਂ, ਮੈਂ ਤਾਂ ਖੜੇ ਮਸਾਲੇ ਨਹੀਂ ਪਾਏ ਜੀ। ਇਹ ਤਾਂ ਕੋ ਮਾਸ਼ਾਅੱਲਾ ਬਹੁਤ ਪਿਆਰਾ ਮਸਾਲਾ ਭੁੱਜਦਾ ਪਿਆ। ਹਾਂਜੀ ਔਰ 2-1 ਮਿੰਟ ਮੈਂ ਭੁੰਨਣਾ ਇਸ ਕੀ, ਫਿਰ ਮੈਂ ਚਿਕਨ ਪਾਉਣਾ ਵਿੱਚ। ਜੀ ਇਹ ਤੱਕ ਮਾਸ਼ਾਅੱਲਾ ਬਹੁਤ ਪਿਆਰਾ ਮਸਾਲਾ ਭੁੱਜਾ, ਇਹ ਤੱਕ ਤੇਲ ਆਪਣੇ ਆਪ ਪਿੱਛਾ ਹੋ ਗਿਆ ਇਹ ਤੱਕ। ਉਸ ਇਸ ਦੇ 'ਚ ਹੁਣ ਮੈਂ ਚਿਕਨ ਪਾਉਣ ਲੱਗੀ ਹਾਂ, ਤਾਂ ਬਿਸਮਿਲ੍ਲਾਹਿਰਰਹਿਮਾਨ ਇਸ ਮੈਂ 5-6 ਮਿੰਟ ਭੁੰਨਣਾ ਹੁਣ ਚੰਗਾ। ਇਸ ਕੋਲ ਖਲੋ ਕੇ ਚਿਕਨ ਕੀ ਭੁੰਨੋ ਜੇ ਨੀਚਾ ਨਾ ਲੱਗ ਜਾ, 5-6 ਮਿੰਟ ਭੁੰਨੋ ਸਹੀ ਤਰ੍ਹਾਂ ਤੇਜ਼ ਗੈਸ ਹੈ, ਪਰ ਫਿਰ ਤੇਜ਼ ਗੈਸ ਪਰ ਭੁੰਨੋ ਉਸ, ਤਾਂ ਬਹੁਤ ਪਿਆਰਾ ਬਣਦਾ ਜੀ ਮਾਸ਼ਾਅੱਲਾ। ਇਹ ਮੈਂ ਕਸਤੂਰੀ ਮੇਥੀ ਜਿਹੜੀ ਆ ਥੋੜ੍ਹੀ ਜਿਹੀ ਰੱਖੀ ਹੈ, ਇਹ ਮੈਂ ਤੁਸੀਂ ਦੱਸਿਆ ਅੱਗੇ ਵੀ, ਇਹ ਮੈਂ ਇਸ ਇਹਨੇ ਵਿੱਚ ਮਰੋੜ ਕੇ ਪਾਉਣ ਲੱਗੀ ਹਾਂ। ਬਹੁਤ ਪਿਆਰੀ ਇਸਦੀ ਖੁਸ਼ਬੂ ਵੀ ਹੁੰਦੀ ਹੈ, ਨਾਲੇ ਹਾਂਡੀ ਦਾ ਕਲਰ ਵੀ ਚੇਂਜ ਹੋ ਜਾਂਦਾ, ਬਹੁਤ ਨਾਈਸ ਲੱਗਦਾ ਹੈ। ਦੇਖੋ ਕਿਤਨਾ ਪਿਆਰਾ ਨਾਲ ਮਸਾਲੇ ਦਾ ਕਲਰ, ਨਾਲ ਚਿਕਨ ਭੁੱਜਦਾ ਪਿਆ, ਬਹੁਤ ਖੂਬਸੂਰਤ ਬਣਦਾ ਪਿਆ, ਖੁਸ਼ਬੂ ਵੀ ਬਹੁਤ ਪਿਆਰੀ ਆ ਰਹੀ ਹੈ। ਗਰਮ ਮਸਾਲਾ ਜਿਹੜਾ ਰੱਖਿਆ ਸੀ ਉਸ ਵਿੱਚ ਮੈਂ ਥੋੜ੍ਹਾ ਹੁਣ ਭੁੰਨਣਾ ਟਾਈਮ ਪਾਉਣ ਲੱਗੀਆਂ, ਤਾਂ ਜਿਸ ਕਿ ਥੋੜ੍ਹਾ ਜਿਹਾ ਜਿਹੜਾ ਰਹਿ ਜਾ ਸੀ ਥੋੜ੍ਹਾ ਜਿਹਾ, ਉਹ ਫਿਰ ਮੈਂ ਐਂਡ ਉੱਪਰ ਜਿਹੜਾ ਗੈਸ ਬੰਦ ਕਰ ਸਾਂ ਹਾਂਡੀ ਦਾ ਉਸ ਲੈ ਪਾਉਣਾ ਹੁੰਦਾ।
ਇਹ ਦੇਖੋ ਜੀ ਬਹੁਤ ਪਿਆਰਾ ਭੁਜਦਾ ਪਿਆ, ਬਹੁਤ ਪਿਆਰੀ ਖੁਸ਼ਬੂ ਆ ਰਹੀ ਹੈ। ਮੈਂ ਦੇਖੋ ਜੀ ਨਾ ਪਿਆਜ਼ ਨਾ ਟਮਾਟਰ ਨਾ ਥੂਮ ਕੋਈ ਚੀਜ਼ ਨਜ਼ਰ ਨਹੀਂ ਆ ਰਹੀ। ਬਹੁਤ ਪਿਆਰਾ ਪਿਆਜ਼ ਵੀ ਗਲਿਆ, ਟਮਾਟਰ ਐਵਰੀਥਿੰਗ ਜਿਹੜਾ ਨਾ ਸਾਰਾ ਕੁਝ ਤੱਕੋ ਜੀ ਗਲਿਆ। ਬਹੁਤ ਨਾਈਸ ਲੱਗਦਾ ਪਿਆ, ਬਹੁਤ ਪਿਆਰਾ ਮਸਾਲਾ ਬਣਦਾ ਪਿਆ। ਹਰ ਬੰਦੇ ਦੀ ਆਪਣੀ ਟੇਸਟ ਹੈ, ਪਰ ਤੁਸਾਂ ਇਹ ਮੇਰੇ ਤਰੀਕੇ ਨਾਲ ਵੀ ਬਣਾ ਕੇ ਤੁਸਾਂ ਖਾਇਓ। ਮੈਂ ਆਪਣੇ ਘਰ ਜਿਸ ਤਰ੍ਹਾਂ ਨੋਰਮਲ ਬਣਾਉਂਦੀ ਹਾਂ ਮੈਂ ਉਸ ਤਰ੍ਹਾਂ ਬਣਾ ਲੈਂਦੀ ਹਾਂ ਵੀ ਤਾਂ ਬਈ ਜਿਸ ਤਰ੍ਹਾਂ ਆਪਣੇ ਸਾਡੇ ਘਰ ਦੇ ਪਸੰਦ ਕਰਦੇ ਨੇ। ਤੁਸੀਂ ਇਸ ਤਰ੍ਹਾਂ ਮੇਰੇ ਤਰੀਕੇ ਨਾਲ ਬਣਾ ਕੇ ਖਾਇਓ, ਤੱਕਿਓ, ਦੱਸਿਓ ਫਿਰ ਬਈ ਕਿਸ ਤਰ੍ਹਾਂ ਮਜ਼ੇ ਨਾਲ ਜਾਂ ਨਹੀਂ, ਜ਼ਰੂਰ ਮੈਨੂੰ ਦੱਸਿਓ। ਅਜੇ ਹੋਰ 3-4 ਮਿੰਟ ਭੁੰਨਾਂਗੇ, ਸਹੀ ਨਹੀਂ ਭੁੰਜਾ ਅਜੇ। ਮਸਾਲਾ ਨਜ਼ਦੀਕ ਆ ਗਿਆ, ਇਹ ਤੱਕੋ ਤੇਲ ਛੋੜਿਆ ਅਸ ਇੱਕ ਸਾਈਡ ਪਰ ਹੁੰਦਾ ਜਾ ਰਿਹਾ, ਜਿਸ ਤਰ੍ਹਾਂ ਤੇਲ ਸਾਈਡ ਪਰ ਸੀ ਇਤਨੀ ਇਤਨੀ ਮਜ਼ੇ ਨਹੀਂ ਆਂਡੀ ਭੁੱਜਦੀ ਹੈ ਬਾਈ। ਜੀ ਹਾਂਜੀ, ਇਹ ਤੱਕੋ ਜੀ ਮਾਸ਼ਾਅੱਲਾ ਬਹੁਤ ਪਿਆਰਾ ਚੂਜ਼ਾ ਭੁੱਜਾ। ਇਹ ਤੱਕੋ ਕਿਸ ਤਰ੍ਹਾਂ ਤੇਲ ਦੱਸੋ ਜੀ, ਇਸ ਤਰ੍ਹਾਂ ਇਹ ਤੱਕੋ ਕਿਸ ਤਰ੍ਹਾਂ ਪਿਆਰਾ ਤੇਲ ਸਾਈਡ ਪਰ ਹੋ ਗਿਆ। ਹਾਂਜੀ ਬੋਟੀਆਂ ਬਹੁਤ ਨਾਈਸ ਭੁੱਜ ਗਈਆਂ ਨੇ, ਇਹ ਤੱਕੋ ਸਾਰਾ। ਹਾਂਜੀ ਹੁਣ ਇਸ ਵਿੱਚ ਮੈਂ ਲੱਗੀ ਹਾਂ ਆਲੂ ਐਡ ਕਰਨ। ਇਹ ਸਿਰਫ 1-2 ਮਿੰਟ ਮੈਂ ਭੁੰਨੇ ਅਤੇ ਫਿਰ ਮੈਂ ਪਾਣੀ ਪਾਉਣਾ ਇਹਨਾਂ 'ਚ। ਇਹ ਚਿਕਨ ਭੁੱਜ ਗਿਆ ਮੇਰਾ, ਇਹ ਤੱਕੋ ਜੀ ਮਾਸ਼ਾਅੱਲਾ ਬਹੁਤ ਪਿਆਰਾ। ਹੁਣ ਮੈਂ ਇਸਦੇ ਲੱਗੀ ਹਾਂ ਪਾਣੀ ਐਡ ਕਰਨ। ਤੁਸਾਂ ਆਪਣੇ ਟੇਸਟ ਦੇ ਮੁਤਾਬਕ ਜਿਸ ਤਰ੍ਹਾਂ ਤੁਸੀਂ ਪਾਣੀ ਪਾਉਣਾ ਇਤਨਾ ਪਾਓ ਜਿਸ ਦੇ 'ਚ ਆਲੂ ਵਿੱਚ ਜਿਸ ਤਰ੍ਹਾਂ ਤੁਸੀਂ ਛੋਰਾ ਰੱਖਣਾ, ਜਿਸ ਦੇ 'ਚ ਆਲੂ ਵੀ ਗਲ ਜਾਣ ਤਾਂ ਤੁਸਾਂ ਦਾ ਛੋਰਾ ਵੀ ਰਵੇ। ਜੇ ਤੁਸੀਂ ਸੁੱਕਾ ਰੱਖਣਾ ਚਾਹੁੰਦੇ ਹੋ ਤਾਂ ਵੀ ਰੱਖ ਸਕਦੇ ਹੋ। ਅੱਗੇ 1 ਡੂੰਘਾ ਪਾਣੀ ਪਾਇਆ, ਹੁਣ ਥੋੜ੍ਹੇ ਜਿਹਾ ਹੋਰ ਪਾਉਣ ਲੱਗੀ ਵਿੱਚ ਆਲੂ ਗਲ ਜਾਣ, ਜਿਸ ਦੇ ਵਿੱਚ ਮੈਂ ਫਿਰ ਆਪਣੇ ਹਿਸਾਬ ਦਾ ਰੱਖ ਕੇ ਮੈਂ ਫਿਰ ਤੁਹਾਨੂੰ ਦੱਸਣੀ ਹਾਂ ਕਿਤਨਾ ਰੱਖਣਾ ਵਾ। ਇਹ ਮੈਂ ਹੁਣ ਪਾਇਲ ਵਿੱਚ ਪਾਣੀ ਸ਼ਾਣੀ ਪਾ ਛੱਡਿਆ ਤਾਂ ਹੁਣ ਮੈਂ 5 ਮਿੰਟਾਂ ਬਾਅਦ ਥਾਲੀ ਦੇਣ ਲੱਗੀ ਹਾਂ, ਪਰ 5 ਮਿੰਟਾਂ ਬਾਅਦ ਫਿਰ ਚੈੱਕ ਕਰਦਾ ਬਈ ਆਲੂ ਗਲੇ ਨਹੀਂ ਜਾਂਦੇ। ਹੋ ਗਏ, ਮੈਂ ਤੱਕਣ ਲੱਗੀ ਹਾਂ ਵੀ ਮੈਂ ਚਿਕਨ ਕਿੱਥਾ ਤੱਕ ਪਹੁੰਚਿਆ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਉਹ ਦਿਓ ਹਮੀ ਕੀ ਛੁਰੀ ਜੇ ਮੈਂ ਤੱਕਾਂ ਹਾਂ ਬਈ ਆਲੂ ਗਲੇ ਨਹੀਂ ਜਾਂਦੇ। ਠਹਿਰੋ, ਇਹ ਮੈਂ ਤੱਕਣ ਲਈ ਹੁਣ ਆਲੂ ਗਲ ਗਏ ਨਾ, ਮਾਸ਼ਾਅੱਲਾ ਬਹੁਤ ਪਿਆਰੇ ਆਲੂ ਗਲੇ ਨੇ। ਮੈਂ ਹੁਣ ਇਸ ਨੀਚੇ ਥੋੜ੍ਹਾ ਗੈਸ ਆਸਤਾ ਕਰ ਛੋੜਨਾ ਕਿਉਂਕਿ ਥੋੜ੍ਹਾ ਜਿਹਾ ਛੋਰਾ ਮੈਂ ਘੱਟ ਰੱਖਣਾ ਹੈ। ਤਾਂ 2-3 ਮਿੰਟਾਂ ਬਾਅਦ ਮੈਂ ਗੈਸ ਬੰਦ ਕਰਕੇ ਫਿਰ ਮੈਂ ਤੁਹਾਨੂੰ ਦੱਸਣੀ ਹਾਂ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਮੈਂ ਤੱਕ ਲਈ ਹੁਣ ਮਾੜੀ ਆਂਡੀ ਪੱਕ ਗਈ ਹੈ। ਇਹ ਤੱਕੋ ਜੀ ਮੈਂ ਗੈਸ ਬੰਦ ਕੀਤਾ ਵਾ, ਬਹੁਤ ਪਿਆਰੀ ਬਣੀ ਹੈ। ਰੰਗ ਤੱਕੋ ਆਲੂ ਬਹੁਤ ਪਿਆਰੇ ਗੜੇ ਨੇ, ਚੂਜ਼ਾ ਇਹ ਤੱਕੋ ਬਹੁਤ ਨਾਈਸ ਬਣਿਆ ਹੈ ਬਈ। ਛੋਰੇ ਵਾਲਾ ਬਣਾਇਆ, ਤੁਸੀਂ ਆਪਣਾ ਮੁਤਾਬਕ ਜਿਤਨਾ ਛੋਰਾ ਘੱਟ ਵੱਧ ਰੱਖਦੇ ਹੋ ਇਤਨਾ ਰੱਖ ਸਕਦੇ ਹੋ ਬਈ। ਹਾਂਜੀ ਉਹ ਅੱਗੇ ਮੈਂ ਥੋੜ੍ਹਾ ਜਿਹਾ ਜਿਹੜਾ ਗਰਮ ਮਸਾਲਾ ਪਾਇਆ ਸੀ ਥੋੜ੍ਹਾ ਜਿਹਾ ਰੱਖਿਆ ਸੀ, ਹੁਣ ਇਹ ਪਾਉਣ ਲੱਗੀ ਹਾਂ ਗਰਮ ਮਸਾਲਾ। ਹਾਂਜੀ ਬਿਸਮਿਲ੍ਲਾਹਿ ਮੈਂ ਜਿਹੜਾ ਧਨੀਆ ਕੱਟ ਕੇ ਨਾ ਧੋ ਕੇ ਕੋਲ ਰੱਖਿਆ ਸੀ, ਇਹ ਮੈਂ ਧਨੀਆ ਪਾਇਆ, ਗ੍ਰੀਨ ਧਨੀਆ, ਆਲੂ, ਚਿਕਨ ਛੋਰੇ ਵਾਲਾ ਬਣਾਇਆ। ਬਹੁਤ ਪਿਆਰਾ ਬਣਿਆ, ਬਹੁਤ ਨਾਈਸ ਹੈ, ਬਹੁਤ ਪਿਆਰਾ ਲੱਗ ਰਿਹਾ। ਤੁਸੀਂ ਵੀ ਇਨਸ਼ਾਅੱਲਾ ਬਣਾ ਕੇ ਟਰਾਈ ਜ਼ਰੂਰ ਕਰਿਓ। ਨਾਲ ਇਹ ਸਲਾਦ ਬਣਾਇਆ ਤਾਂ ਇਸ ਦੇ ਨਾਲ ਤੁਸੀਂ ਖਾਇਓ, ਰੋਟੀ ਨਾਲ ਖਾਓ, ਨਾਨ ਨਾਲ ਖਾਓ, ਜਿਸ ਤਰ੍ਹਾਂ ਤੁਸੀਂ ਤਮੰਨਾ ਖਾਓ ਬਈ।
दस्यो मिगी जरूर वे किस तरह का बनया या टेस्ट जरूर करके करो बना के टेस्ट जरूर करो वे किस तरह का। तो अल्लाह दे वाले हूँ नवी रेसिपी नाल नेक्स्ट टाइम तुसां मिलसा अल्लाह दे वाले।